ਫਖਰ ਸਾਹ ਟੀ ਵੀ ਪ੍ਰੋਗਰਾਮ ਵੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਅਤੇ ਮੇਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੁਖਨਾ ਸਾਹ ਟੀ ਵੀ ਪ੍ਰੋਗਰਾਮ ਸਹਿਯੋਗ ਹੋਮਿਓ ਕਲੀਨਿਕ ਵੱਲੋਂ ਪੇਸ਼ ਕੀਤਾ ਜਾਂਦਾ ਹੈ। ਅਤੇ ਸਹਿਯੋਗ ਹੋਮਿਓ ਕਲੀਨਿਕ ਇੱਕ ਵਾਕਇਨ ਕਲੀਨਿਕ ਹੈਗਾ ਆ ਜਿਹੜਾ 7 days a week ਖੁੱਲ੍ਹਾ ਹੈਗਾ। ਓਨਲੀ 1 location ਇਨ ਬਰੈਂਪਟਨ ਐਟ 269 ਕੁਈਨ ਸਟਰੀਟ ਈਸਟ, ਯੂਨਿਟ ਨੰਬਰ 9। ਅਤੇ ਉਹਨਾਂ ਦਾ ਫੋਨ ਨੰਬਰ ਹੈਗਾ 6478562516। ਤੁਸੀਂ ਐਨੀ ਟਾਈਮ ਇਸ ਫੋਨ ਨੰਬਰ ਨੂੰ ਫੋਨ ਕਰ ਸਕਦੇ ਹੋ ਜੇ ਤੁਹਾਡੇ ਕੋਲ ਕੋਈ ਸਵਾਲ ਹੋਣ ਜਾਂ ਕੋਈ ਕੁਐਸਚਨਸ ਹੋਣ, ਐਂਡ ਜ਼ਰੂਰ ਤੁਹਾਨੂੰ ਹੈਲਪ ਕਰੂਗੇ ਐਂਡ ਯੂ ਕੈਨ ਕਮ ਇਨ ਐਂਡ ਸਪੀਕ ਵਿਦ ਅਸ। ਜਿਹੜਾ ਇਹ ਪ੍ਰੋਗਰਾਮ ਹੈਗਾ ਇਹ ਸਾਡਾ ਮੇਨ ਮਕਸਦ ਹੈਗਾ ਕਿ ਅਸੀਂ ਤੁਹਾਨੂੰ ਘਰ ਬੈਠ ਕੇ ਐਜੂਕੇਟ ਕਰੀਏ ਜਿਹੜੇ ਘਰੋਂ ਘਰੀ ਅਸੀਂ ਬਿਮਾਰੀਆਂ ਸਫ਼ਰ ਕਰਦੇ ਹੈਗੇ ਹਾਂ ਜਾਂ ਕੋਈ ਹੋਰ ਪ੍ਰੋਬਲਮਸ ਨਾਲ ਸਫ਼ਰ ਕਰਦੇ ਹੈਗੇ ਹਾਂ, ਅਤੇ ਕੁਛ ਤੁਹਾਨੂੰ ਟਿਪਸ ਅਸੀਂ ਦੇ ਸਕੀਏ ਜਿਹਦੇ ਨਾਲ ਤੁਸੀਂ ਆਪਣੇ ਆਪ ਖੁਦ ਮੈਨੇਜ ਕਰ ਸਕਦੇ ਹਾਂ। We will continue on with our series jehde assi emergency care bare gal kar rahe sige, and before we go into that I'd like to welcome my co-host Parminder Ball to the show. Welcome Parminder. Thank you so much Jasmine. Tonu te dekhne wale sare hi darshakan nu pyar kari sat sri akaal. Jis tarah Jasmine hore ne dassya hai jo homeo clinic ek walk in but multidisciplinary clinic hai ga jis de andar alag alag health professional jehde ki natural approach rakhde ne alag alag health issues nu apne nazariye na dekh ke us tarah treat kita janda hai. ਸੋ ਅਸੀਂ ਕਲੀਨਿਕ ਦੇ ਅੰਦਰ ਹੋਮਿਓਪੈਥੀ, ਕੈਰੋਪੈਕਟਿਕ ਕੇਅਰ, ਐਕਿਊਪੰਕਚਰ, ਐਕਿਊਪ੍ਰੈਸ਼ਰ, ਸੁਜੋਗ ਥੈਰੇਪੀ, ਲੇਜ਼ਰ ਥੈਰੇਪੀ, ਇਹ ਸਭ ਚੀਜ਼ਾਂ ਜਿਹੜੀਆਂ ਵਰਤਦੇ ਹੈਗੇ ਹਾਂ ਜਿਸ ਨਾਲ ਪੇਸ਼ੈਂਟ ਟੂ ਪੇਸ਼ੈਂਟ, ਕੇਸ ਟੂ ਕੇਸ ਉਹਨਾਂ ਦੀਆਂ ਨੀਡਸ ਜਿਹੜੀਆਂ ਫੁਲਫਿਲ ਕੀਤੀਆਂ ਜਾਂਦੀਆਂ। ਜਿਸ ਤਰ੍ਹਾਂ ਸਾਡਾ ਸੀਰੀਜ਼ ਚੱਲ ਰਹੀ ਹੈਗੀ ਹੈ ਐਮਰਜੈਂਸੀ ਕੇਅਰਸ, ਔਰ ਉਸਦੇ ਅੰਦਰ ਅਸੀਂ ਅੱਜ ਗੱਲਬਾਤ ਕਰਾਂਗੇ ਵੂਨ ਕੇਅਰ ਬਾਰੇ। ਵੂਨ ਕੇਅਰ ਭਾਵ ਕੋਈ ਵੀ ਜ਼ਖਮ ਹੋ ਜਾਏ ਤਾਂ ਉਸਦੀ ਕੇਅਰ ਕਿਸ ਤਰ੍ਹਾਂ ਕਰਨੀ ਹੈ, ਬਿਕੋਜ਼ ਲੋਟ ਆਫ ਟਾਈਮ ਇਟ ਡਜ਼ ਹੈਪਨ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਸੱਟ ਜਾਂ ਜ਼ਖਮ ਨੂੰ ਚੰਗੀ ਤਰ੍ਹਾਂ ਕੇਅਰ ਨਹੀਂ ਕਰਦੇ ਅਤੇ ਫਿਰ ਉਹ ਇਨਫੈਕਸ਼ਨ ਹੋ ਜਾਂਦੀ ਹੈ, ਡੀਪਰ ਵੂੰਡ ਹੋ ਜਾਂਦਾ ਹੈ, ਜਾਂ ਫਿਰ ਉਹ ਪਸ ਪੈ ਜਾਂਦੀ ਹੈਗੀ ਹੈ, ਜਾਂ ਹੱਡੀ ਤੱਕ ਇਨਫੈਕਸ਼ਨ ਚਲੀ ਜਾਂਦੀ ਹੈਗੀ ਹੈ, ਐਂਡ ਕਿ ਇਹ ਸਿਰਫ ਚੀਜ਼ਾਂ ਸਿਰਫ ਨੈਗਲੀਜੈਂਸ ਨਾਲ ਹੁੰਦੀਆਂ ਹੈਗੀਆਂ। ਸੋ ਜੇ ਅਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਲਈਏ ਕਿ ਕਿਸ ਤਰ੍ਹਾਂ ਦੇ ਜ਼ਖਮ ਨੂੰ ਕਿਸ ਤਰ੍ਹਾਂ ਫਸਟ ਏਡ ਦੇਣੀ ਹੈਗੀ ਹੈ, ਤਾਂ ਫਸਟ ਏਡ ਹੀ ਜਿਹੜਾ ਬਹੁਤ ਕੁਝ ਡਿਸਾਈਡ ਕਰਦਾ ਹੈਗਾ ਕਿ ਤੁਹਾਡੀ ਜਿਹੜੀ ਹੈ ਇਸ ਵੂੰਡ ਦੀ ਹੀਲਿੰਗ ਕਿੰਨੀ ਜਲਦੀ ਹੋਏਗੀ। So let's start this wound care from bruises. So bruises ki cheez hai ki hai jivein assi punjabi de vich jinna nu neel paina kehnde hai gaya. So is de andar jis tarah sanu pata hi hai ki je neel painda ta kis tarah di appearance hundi hai skin di, pehla ta ho sakda hai ki us jagah te tuhanu lal nishan hove, aista aista oh lal nishan neela ya purple change hunda hai, te hauli hauli fer oh peela te hara jadon oh healing wal nu janda hai. Bruises sanu kyon hunde ne, Dr. Jasmine will give us some reasons why we can have a bruise. Okay, so bruise naal ki hunda hai vi jaan tusi dekh sakde ha jani ke pressure tode pa janda hai muscle de utte ya skin de utte, te ode naal jehdiyan chotiyan surgical blood vessels hegiyan oh tut jandiyan ha, te us jagah vich khoon bhar lag janda hai, ino khoon khad janda hai. So that's what a bruise is. Now in our experience our patients one of our patients actually kam te dige sige and unhone dard hon lag gayi si te unhone ki kita si pehla unhone sek launa shuru kar ditta big bruise and we do actually have a photo as to the cause of this to how bad it got but unhone sek laya te all of a sudden sari lat te oh purple colored bruises shuru hon lag paye si and it was really bad te painful hon lag gayi si. So first things first is jadon vi tonu koi sat lagdi hegi hai je first few days hunde hai jehde do tin din pehla hundiyan hai tusi heat nahi launa tusi barf launi hegi hai onu vi tusi kapde vich lapet ke 10 minute to vadh nahi launa at a time so 10 minute tusi la ke fir tusi rest de dena and then after about 20 minutes tusi fir onu rakhna hega. ਮੈਂ ਇਹ ਕਹਿੰਦੀ ਪੇਸ਼ੈਂਟਸ ਨੂੰ ਵੀ ਤੁਸੀਂ ਜੇ ਤੁਹਾਡੇ ਕੋਲ ਆਈਸ ਨਹੀਂ ਹੈਗੀ ਸਾਡੇ ਫਰੀਜ਼ਰ ਵਿੱਚ ਕਈ ਵਾਰੀ ਫਰੋਜ਼ਨ ਵੈਜੀਟੇਬਲਸ ਮਟਰਾਂ ਦਾ ਪੈਕਟ ਹੁੰਦਾ ਜਿਹੜਾ ਵੀ ਹੈਗਾ ਜਿਹੜਾ ਠੰਡਾ ਹੁੰਦਾ ਆ ਤੁਸੀਂ ਸਰਾਣੇ ਦੇ ਗਲਾਫ ਵਿੱਚ ਲਪੇਟ ਕੇ ਅਤੇ ਫਿਰ ਤੁਸੀਂ ਲਾਓ ਜੇ ਸਿਰਫ ਬਰਫ ਸਿੱਧੀ ਲਾਈਏ ਸਕਿਨ ਅਤੇ ਸਾਡੀ ਸਕਿਨ ਫਰੀਜ਼ ਹੋ ਸਕਦੀ ਸੋ ਇਸ ਕਰਕੇ ਅਸੀਂ ਕੱਪੜੇ 'ਚ ਲਪੇਟ ਕੇ 10 ਮਿੰਟ ਲਈ ਸਿਰਫ ਲਾਉਣਾ ਹੈਗਾ ਇਨ ਹਿਸ ਕੇਸ ਜਦੋਂ ਬਰੂਜ਼ ਹੋਈ ਸੀ ਆਪਾਂ ਕਲੀਨਿਕ ਵਿੱਚ ਆਪਾਂ ਖਨੀਸੀਓ ਟੇਪ ਲਾਈ ਸੀਗੀ ਇੱਕ ਤਰੀਕਾ ਨਾਲ ਉਹਦੇ ਵਿੱਚ ਵੀ ਅਸੀਂ ਤੁਹਾਨੂੰ ਫੋਟੋ ਦਿਖਾ ਦਾਂਗੇ ਐਂਡ ਉਹ ਵੀ ਕਾਫੀ ਹੈਲਪ ਕਰ ਗਿਆ ਸੀਗਾ ਦ ਬਰੂਜ਼ ਕਲੀਅਰਡ ਅਪ ਰੀਲੀ ਕੁਇਕਲੀ ਰੀਜ਼ਨ ਵਾਈ ਵੀ ਯੂਜ਼ ਦ ਟੇਪ ਵਾਸ ਇੱਕ ਚੀਜ਼ ਬੜੀ ਇੰਪੋਰਟੈਂਟ ਹੈਗੀ ਹੈ ਬਰੂਜ਼ਸ ਦੇ ਅੰਦਰ ਸਮਝਣਾ ਜਿਸ ਤਰ੍ਹਾਂ ਜਸਲੀਨ ਹੋਰ ਨੇ ਦੱਸਿਆ ਹੈਗਾ ਕਿ ਬਰੂਜ਼ ਤੋਂ ਭਾਵ ਕੀ ਹੁੰਦਾ ਹੈ ਵੀ ਉਸ ਜਿੱਥੇ ਗੁੱਝੀ ਸੱਟ ਵੱਜੀ ਹੈਗੀ ਆ ਅੰਦਰ ਦੀਆਂ ਸੁਪਰਫੀਸ਼ੀਅਲ ਕੈਪੀਲਰੀਜ਼ ਹੈਗੀਆਂ ਉਹ ਬਸਟ ਹੋ ਜਾਂਦੀਆਂ ਅਤੇ ਟਿਸ਼ੂ ਫਲੂਇਡ ਅਲੋਂਗ ਵਿਦ ਦੈਟ ਬਲੱਡ ਜਿਹੜਾ ਹੈਗਾ ਉਸ ਏਰੀਆ ਦੇ ਅੰਦਰ ਕਲੈਕਟ ਹੋ ਜਾਂਦਾ ਅਤੇ ਸਰਾਊਂਡਿੰਗ ਟਿਸ਼ੂ ਦੇ ਅੰਦਰ ਸਪਰੈਡ ਹੋ ਜਾਂਦਾ ਹੈਗਾ ਉਸਦੇ ਨਾਲ ਕੀ ਹੁੰਦਾ ਹੈ ਕਿ ਜੇ ਤਾਂ ਲੱਤ 'ਚ ਜਾਂ ਪੈਰ 'ਚ ਕਿਤੇ ਹੈਗੀ ਹੈ
ਤਾਂ ਡਿਊ ਟੂ ਗ੍ਰੈਵਿਟੀ ਇਹ ਜਿਹੜਾ ਬਲੱਡ ਡਿਪੋਜ਼ਿਟ ਜਾਂ ਫਲੂਇਡ ਡਿਪੋਜ਼ਿਟ ਸੀਗਾ ਇਹ ਥੱਲੇ ਨੂੰ ਰਿਸੀਡ ਹੁੰਦਾ ਹੈਗਾ, ਸੋ ਆਪਣੀ ਜਗ੍ਹਾ ਤੋਂ ਹਿੱਲ ਵੀ ਜਾਂਦਾ, ਫੈਲ ਵੀ ਜਾਂਦਾ। ਸੋ ਦਿਸ ਇਜ਼ ਸੇਮ ਥਿੰਗ ਹੈਪਨ ਉਹਨਾਂ ਦੇ ਕੇਸ ਦੇ ਅੰਦਰ ਵੀ ਕਿ ਉਹ ਜਿੱਥੇ ਜ਼ਖਮ ਸੀਗਾ ਇੱਕ ਤਾਂ ਉਹਨੇ ਸੇਕ ਦੇ ਲਿਆ, ਦੂਜਾ ਉਹਨਾਂ ਦੇ ਲੱਤ 'ਚ ਸੀਗਾ, ਸੋ ਇਟ ਸਪਰੈਡ ਆਊਟ ਇਨ ਅ ਲਾਰਜਰ ਏਰੀਆ ਬਿਕੋਜ਼ ਆਫ ਦ ਗ੍ਰੈਵਿਟੀ। ਸੋ ਉਹ ਟੇਪ ਨੇ ਕੀ ਹੈਲਪ ਕਰਦੀ ਹੈਗੀ ਹੈ ਟੂ ਕੀਪ ਇਟ ਇਨ ਦਾ ਕੰਟੇਨਡ ਏਰੀਆ। ਸੋ ਜਿਹੜੀ ਅਸੀਂ ਟੇਪ ਯੂਜ਼ ਕੀਤੀ ਸੀ ਉਹਦੇ ਅੰਦਰ ਇਹੀ ਸੀਗਾ ਵੀ ਉਸਨੂੰ ਇੱਕ ਜਗ੍ਹਾ 'ਚ ਰੱਖਿਆ ਜਾਵੇ ਅਤੇ ਉਹ ਵਾਈਡਰ ਏਰੀਆ ਦੇ ਅੰਦਰ ਜਿਹੜੀ ਹੈ ਬਲੀਡਿੰਗ ਜਿਹੜੀ ਉਹ ਸਪਰੈਡ ਨਾ ਹੋਵੇ ਅਤੇ ਬਰੂਜ਼ ਜਿਹੜਾ ਕੰਟੇਨ ਰਹੇ, ਜ਼ਿਆਦਾ ਫੈਲੇ ਨਾ। ਇੱਕ ਤਾਂ ਹੋ ਗਿਆ ਸੱਟ, ਜਿਹੜੀ ਵਨ ਆਫ ਦ ਰੀਜ਼ਨ ਕਿ ਆਪਾਂ ਡਿੱਗ ਗਏ ਹਾਂ ਜਾਂ ਕੋਈ ਸਾਡੀ ਚੀਜ਼ ਸਾਡੇ ਅੰਦਰ ਕੋਈ ਚੀਜ਼ ਆ ਕੇ ਵੱਜ ਗਈ ਹੈਗੀ ਹੈ, ਦਰਵਾਜ਼ਾ ਵੱਜ ਗਿਆ, ਕੋਨਾ ਵੱਜ ਗਿਆ, ਤਾਂ ਸਾਨੂੰ ਬਰੂਜ਼ ਹੋ ਜਾਂਦਾ। ਬਜ਼ੁਰਗਾਂ ਦੇ ਅੰਦਰ ਕਾਮਨਲੀ ਦਿਸ ਸੀ ਕਿ ਮੈਨੂੰ ਤਾਂ ਕੁਛ ਵੱਜਿਆ ਵੀ ਨਹੀਂ ਔਰ ਮੈਨੂੰ ਦਰਦ ਵੀ ਨਹੀਂ ਹੋਇਆ, ਪਰ ਦੋ ਤਿੰਨ ਦਿਨ ਬਾਅਦ ਮੈਨੂੰ ਨੀਲ ਦਿਖਦਾ ਹੈਗਾ। ਸੋ ਦੈਟ ਕੈਨ ਬੀ ਬਿਕੋਜ਼ ਆਫ ਦੇ ਆਰ ਏਜਿੰਗ, ਥਿਨ ਸਕਿਨ, ਪਤਲੀ ਚਮੜੀ ਹੋ ਜਾਂਦੀ ਹੈ ਕਿਉਂਕਿ ਫੈਟ ਡਿਪੋਜ਼ਿਟ ਘਟਣਾ ਸ਼ੁਰੂ ਹੋ ਜਾਂਦਾ। ਸੋ ਉਹਦੇ ਕਰਕੇ ਵੀ ਛੋਟੀ ਥੋੜ੍ਹੀ ਜਿਹੀ ਵੀ ਇੰਜਰੀ ਜਿਹੜੀ ਆ ਉਸ ਉਹਨਾਂ ਨੂੰ ਬਰੂਜ਼ ਦਿੰਦੀ ਹੈਗੀ ਹੈ। ਕਈ ਵਾਰੀ ਬਲੱਡ ਡਿਸਆਰਡਰਸ ਜਿਹੜੇ ਕਲੋਟਿੰਗ ਫੈਕਟਰ ਘੱਟ ਹੋਣਾ, ਇਹਨਾਂ ਸਭ ਚੀਜ਼ਾਂ ਦੇ ਨਾਲ ਵੀ ਤੁਹਾਨੂੰ ਥੋੜ੍ਹੇ ਜਿਹੇ ਇੰਪੈਕਟ ਦੇ ਨਾਲ ਵੀ ਜਿਹੜੇ ਬਰੂਜ਼ਸ ਰਹਿੰਦੇ ਹੈਗੇ ਨੇ, ਲੋਟ ਆਫ ਪੇਸ਼ੈਂਟਸ ਸੀ ਦੈਟ। ਬਟ ਇੱਕ ਚੀਜ਼ ਹੋਰ ਬੜੀ ਜ਼ਰੂਰੀ ਹੈਗੀ ਇੱਥੇ ਧਿਆਨ ਰੱਖਣਾ, ਉਹਨਾਂ ਪੇਸ਼ੈਂਟਸ ਦੇ ਅੰਦਰ ਜਿਨ੍ਹਾਂ ਦੇ ਅੰਦਰ ਬਹੁਤ ਫਰੀਕੁਐਂਟ ਅਤੇ ਅਨਆਡੈਂਟੀਫਾਈਡ ਬਰੂਜ਼ ਹੁੰਦੇ ਨੇ, ਭਾਵ ਉਹਨਾਂ ਨੂੰ ਕੁਛ ਪਤਾ ਨਹੀਂ ਚੱਲਦਾ ਪਰ ਇੱਧਰ ਉੱਧਰ ਪਿੱਠ 'ਤੇ ਹਰ ਜਗ੍ਹਾ ਬਰੂਜ਼ ਆਉਂਦੇ ਰਹਿੰਦੇ ਨੇ, ਔਰ ਅਲੋਂਗ ਵਿਦ ਦੈਟ ਜੇ ਉਹਨਾਂ ਦੇ ਅੰਦਰ ਨਕਸੀਰ ਫੁੱਟਣ ਦੇ ਚਾਂਸਿਸ ਹੋਣ ਕਿ ਬਾਰ ਬਾਰ ਨਕਸੀਰ ਫੁੱਟਦੇ ਰਹਿੰਦੇ ਜਾਂ ਉਹਨਾਂ ਦੇ ਗਮਸ ਬਲੀਡ ਹੁੰਦੇ ਰਹਿਣ, ਕਾਫੀ ਬਲੀਡਿੰਗ ਦੇ ਸੋਰਸਿਸ ਰਹਿਣ, ਤਾਂ ਫਿਰ ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਇਹ ਸਭ ਚੀਜ਼ਾਂ ਆਪਣੇ ਫੈਮਿਲੀ ਡਾਕਟਰ, ਕਿਉਂਕਿ ਬਰੂਜ਼ਸ ਫੈਮਿਲੀ ਡਾਕਟਰ ਦੇਖ ਨਹੀਂ ਸਕਦਾ, ਸਾਨੂੰ ਉਹਨਾਂ ਦੀ ਅਟੈਨਸ਼ਨ 'ਚ ਇਹ ਚੀਜ਼ ਲਿਆਉਣੀ ਚਾਹੀਦੀ ਹੈ ਕਿ ਮੈਨੂੰ ਬਰੂਜ਼ ਵੀ ਪੈਂਦੇ ਨੇ, ਮੇਰੀ ਨਕਸੀਰ ਵੀ ਆਫਨ ਫੁੱਟ ਜਾਂਦੀ ਹੈ ਜਾਂ ਮੇਰੇ ਦੰਦ ਜਿਹੜੇ ਨੇ ਉਹ ਬਲੀਡ ਕਰਦੇ ਨੇ। ਇਹ ਚੀਜ਼ ਇੰਡੀਕੇਟ ਕਰਦੀ ਹੈਗੀ ਹੈ ਕਿ ਹੋ ਸਕਦਾ ਹੈ ਕਿ ਕੋਈ ਤੁਹਾਡਾ ਬਲੀਡਿੰਗ ਡਿਸਆਰਡਰ ਹੈਗਾ ਜਿਸ ਨੂੰ ਕਿ ਆਈਡੈਂਟੀਫਾਈ ਕਰਨਾ ਜ਼ਰੂਰੀ ਹੈ। Yeah, of course, and especially you'll see blood thinners lende ya. Haanji. Oda naal vi bruises the chances jaade hunde ya, chota ja vi tuhanu you know injury hove, and especially as a chiropractor, because patients on the main unna di skin pitth nu dekhdi ha, lattan nu dekhdi ha, kuch jagah main dekhdi ha jehde oh aap nahi dekh sakde. So kai vari main vi note kardi ha that there are bruises, and I you know kai patient the phone na si photo khich le da vi taaki unnu pata lagge vi that they have this. One complication jehda bruise to ho sakda ya, ਜੇ ਤੁਹਾਨੂੰ ਬਰੂਜ਼ ਹੋ ਗਿਆ ਵੱਜਣ ਕਿਸੇ ਚੀਜ਼ ਨਾਲ ਵੱਜਣਾ, ਵਟ ਕੈਨ ਹੈਪਨ ਇਜ਼ ਉਸ ਜਗ੍ਹਾ ਵਿੱਚ ਹੱਡੀ ਉੱਗ ਸਕਦੀ ਹੈ, ਸੋ ਸਾਡੀ ਬਾਡੀ ਉਸ ਚੀਜ਼ ਨੂੰ ਰਿਪੇਅਰ ਕਰਨ ਲੱਗ ਪੈਂਦੀ ਹੈ, ਅਤੇ ਕੀ ਹੁੰਦਾ ਵੀ ਉਹਦੇ ਇਨਫਲਮੇਸ਼ਨ ਨਾਲ ਉਸ ਜਗ੍ਹਾ ਨੂੰ ਸਖਤ ਕਰ ਦਿੰਦਾ ਆ, ਵੀ ਜਿਹੜਾ ਬੋਨੀ ਮਟੀਰੀਅਲ ਹੱਡੀ ਦਾ ਮਟੀਰੀਅਲ ਉੱਥੇ ਜਮ੍ਹਾਂ ਕਰਨ ਲੱਗ ਪੈਂਦਾ ਆ, ਇਟ ਬਿਕਮਸ ਵੈਰੀ ਹਾਰਡ। ਸੋ ਇਹ ਇੱਕ ਕੰਪਲੀਕੇਸ਼ਨ ਹੈਗਾ ਆ ਬਰੂਜ਼ ਦੇ ਨਾਲ, ਸੋ ਇਸ ਚੀਜ਼ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ। ਜੇ ਉਹ ਬਰੂਜ਼ ਨਹੀਂ ਹਟਦਾ ਅਤੇ ਬਹੁਤ ਸਖਤ ਹੋ ਗਿਆ, ਦੈਟ ਸਮਥਿੰਗ ਦੈਟ ਤੁਹਾਨੂੰ ਦਿਖਾਉਣਾ ਚਾਹੀਦਾ। ਹਾਂਜੀ, ਐਂਡ ਪਲੱਸ ਜੇ ਬਰੂਜ਼ ਐਕਸਟ੍ਰੀਮਿਟੀਜ਼, ਭਾਵ ਲੱਤਾਂ, ਬਾਹਾਂ 'ਚ, ਹੱਥ 'ਚ ਕਿਤੇ ਹੈਗਾ, ਤਾਂ ਜਿਸ ਤਰ੍ਹਾਂ ਦੱਸਿਆ ਕਿ ਗ੍ਰੈਵਿਟੀ ਦੇ ਕਰਕੇ ਇਹ ਥਾਂ ਨੂੰ ਵੀ ਮੂਵ ਹੁੰਦਾ ਹੈਗਾ। ਸੋ ਬਹੁਤ ਵਾਰੀ ਪੇਸ਼ੈਂਟਸ ਜੇ ਉਹਨਾਂ ਦਾ ਬਰੂਜ਼ ਫੋਰ ਐਗਜ਼ਾਮਪਲ ਪੈਰੀਆਂ ਲੱਤ 'ਚ ਹੈਗਾ, ਤਾਂ ਰਾਤ ਨੂੰ ਸੌਣ ਲੱਗੇ ਆਪਣਾ ਉਹ ਜਿਹੜਾ ਪੈਰੀਆਂ ਲੱਤ ਨੂੰ ਥੋੜ੍ਹਾ ਜਿਹਾ ਐਲੀਵੇਟ ਕਰਕੇ ਰੱਖੋ ਤਾਂ ਕਿ ਉਹ ਆਪਣੀ ਜਗ੍ਹਾ 'ਤੇ ਰਹੇ ਔਰ ਉਹ ਮੂਵ ਨਾ ਹੋਵੇ। ਦੂਸਰਾ, ਜੇ ਬਰੂਜ਼ ਤੁਹਾਡੇ ਫੇਸ 'ਤੇ, ਫੋਰਹੈਡ 'ਤੇ ਹੋ ਗਿਆ, ਤਾਂ ਅਗੈਨ ਵੀ ਡੂ ਹੈਵ ਟੂ ਬ੍ਰਿੰਗ ਇਟ ਇਨ ਟੂ ਆਰ ਪ੍ਰੈਕਟੀਸ਼ਨਰਸ ਅਟੈਨਸ਼ਨ। ਕਿਉਂ? ਕਿਉਂਕਿ ਜੇ ਉਹ ਬਰੂਜ਼ ਰਿਸੀਟ ਕਰਦਾ ਤਾਂ ਉਹ ਤੁਹਾਡੀ ਅੱਖ ਦੇ ਅੰਦਰ ਵੀ, ਦੈਟ ਕੈਨ ਕੋਜ਼ ਈਵਨ ਰੈਡ ਆਈ ਐਜ਼ ਵੈਲ, ਉਹਦੇ ਅੰਦਰ ਬਲਰੀ ਵਿਜ਼ਨ ਐਂਡ ਅਦਰ ਇਸ਼ੂਜ਼ ਵੀ ਆ ਸਕਦੇ ਹੈਗੇ ਨੇ। ਸੋ ਇਸ ਕਰਕੇ ਇਸ ਤਰ੍ਹਾਂ ਦਾ ਜੇ ਕੋਈ ਹੈਲਥ ਇਸ਼ੂ ਹੈਗਾ, ਜੇ ਤਾਂ ਬਾਂਹ 'ਤੇ ਜਾਂ ਛੋਟਾ ਮੋਟਾ ਬਰੂਜ਼ ਹੈ, ਦੈਟਸ ਓਕੇ, ਪਰ ਕਿਸੇ ਇੰਜਰੀ, ਕਿਸੇ ਇੰਪੈਕਟ ਕਰਕੇ ਇਟਸ ਔਨ ਯੂਅਰ ਫੋਰ ਹੈਡ ਕਲੋਜ਼ ਯੂਅਰ ਆਈ, ਤਾਂ ਫਿਰ ਡੈਫੀਨੇਟਲੀ ਆਪਣੇ ਪ੍ਰੈਕਟੀਸ਼ਨਰ ਨਾਲ ਗੱਲ ਕਰਕੇ ਉਹਨਾਂ ਦੀ ਸੁਜੈਸ਼ਨ ਲੈਣੀ ਚਾਹੀਦੀ ਵੀ ਇਨ ਕੇਸ ਸਾਨੂੰ ਕੀ ਕਰਨਾ ਚਾਹੀਦਾ ਹੈਗਾ। ਬਟ ਦ ਪ੍ਰਾਇਮਰੀ ਕੇਅਰ ਟੂ ਦ ਬਰੂਜ਼ ਇਜ਼ ਆਈਸਿੰਗ, ਭਾਵ ਉਸਨੂੰ ਠੰਡਾ ਕਰਨਾ, ਨਾ ਕਿ ਸੇਕ ਦੇ ਕੇ, ਜਿਹੜਾ ਕਿ ਸਾਡਾ ਇੱਕ ਕਾਮਨ ਨੋਰਮ ਹੁੰਦਾ ਕਿ ਕਿਤੇ ਸੱਟ ਲੱਗ ਜਾਂਦੀ ਤਾਂ ਅਸੀਂ ਸੇਕ ਦੇਣ ਲੱਗਦੇ ਹਾਂ, ਉਸਨੂੰ ਅਵੋਇਡ ਕਰਨਾ। ਸੋ ਨੈਕਸਟ ਆਪਾਂ ਗੱਲ ਕਰਾਂਗੇ ਕੱਟਸ ਐਂਡ ਸਕ੍ਰੇਪਸ। ਸੋ ਯੂ ਨੋ ਸਪੈਸ਼ਲੀ ਨਾਓ ਇਨ ਦ ਕਮਿੰਗ ਸਪਰਿੰਗ ਸਮਰ ਸੀਜ਼ਨ, ਬੱਚੇ ਬਾਹਰ ਖੇਡਦੇ ਹੈਗੇ ਆ ਅਤੇ ਯੂ ਨੋ ਬਾਈਕ ਚਲਾਉਂਦੇ ਹੈਗੇ ਆ, ਪਾਰਕ 'ਚ ਖੇਡਦੇ ਹੈਗੇ ਆ, ਐਂਡ ਸਮਟਾਈਮਸ ਉਹ ਡਿੱਗ ਜਾਂਦੇ ਆ ਅਤੇ ਉਹਨਾਂ ਦੀ ਸਕਿਨ ਰਗੜ ਹੋ ਜਾਂਦੀ ਆ, ਉਹਨੂੰ ਅਸੀਂ ਸਕ੍ਰੇਪ ਕਹਿੰਦੇ ਹਾਂ। ਕਈ ਵਾਰੀ ਉਹਦੇ ਨਾਲ ਥੋੜ੍ਹਾ ਜਿਹਾ ਖੂਨ ਵੀ ਆਉਣ ਲੱਗ ਜਾਂਦਾ ਜਾਂ ਕਿਸੇ ਚੀਜ਼ ਨਾਲ ਸ਼ਾਰਪ ਆਬਜੈਕਟ ਨਾਲ ਕੱਟ ਵੀ ਲੱਗ ਜਾਂਦਾ ਹੈਗਾ। ਸੋ ਲੈਟਸ ਟਾਕ ਅਬਾਊਟ ਦੈਟ। ਯੈਸ, ਸ਼ੋਰ। ਸੋ ਜਿਸ ਤਰ੍ਹਾਂ ਅਸੀਂ ਕੱਟਸ ਦੀ ਗੱਲ ਕਰੀਏ ਤਾਂ ਕੱਟ ਦੇਖਣ ਨੂੰ, ਯੈਸ, ਸਕਿਨ ਦੇ ਅੰਦਰ ਫਾੜ ਪੈ ਜਾਣਾ ਕਿਸੇ ਵੀ ਸ਼ਾਰਪ ਆਬਜੈਕਟ ਨਾਲ, ਉਸਦਾ ਕੱਟਿਆ ਜਾਣਾ। ਕੱਟ ਦੀਆਂ ਜਿਹੜੀਆਂ ਐਜਿਜ਼ ਨੇ ਸਮੂਥ ਵੀ ਹੋ ਸਕਦੀਆਂ, ਜੇ ਕਿਸੇ ਸ਼ਾਰਪ ਆਬਜੈਕਟ ਨਾਲ ਸਿੱਧੇ ਨਾਈਫ ਨਾਲ ਕੱਟਿਆ ਗਿਆ ਤਾਂ ਉਹਦੀਆਂ ਐਜਿਜ਼ ਸਮੂਥ ਹੋਣਗੀਆਂ, ਪਰ ਕਈ ਵਾਰੀ ਅਸੀਂ ਫੈਂਸ ਨਾਲ ਲੱਗ ਗਈ ਜਾਂ ਕਾਰ ਦੇ ਕਿਸੇ ਕੋਰਨਰ ਨਾਲ ਲੱਗ ਗਈ ਜਿੱਥੇ ਹੋ ਸਕਦਾ ਹੈ ਰਸਟਡ ਸੀਗਾ ਏਰੀਆ, ਤਾਂ ਫਿਰ ਉੱਥੋਂ ਤੁਹਾਡੀ ਜਿਹੜੀਆਂ ਕੱਟ ਦੀ ਜਿਹੜੀ ਐਜਿਜ਼ ਹੋ ਸਕਦੀਆਂ ਉਹ ਰੈਗਡ ਵੀ ਹੋ ਸਕਦੀਆਂ, ਰਫ ਵੀ ਹੋ ਸਕਦੀਆਂ, ਇਰੈਗੂਲਰ ਵੀ ਹੋ ਸਕਦੀਆਂ। ਸਭ ਤੋਂ ਪਹਿਲਾਂ ਤਾਂ ਜਦੋਂ ਕੱਟ ਦੀ ਕੇਅਰ ਕਰਨੀ ਹੈਗੀ ਹੈ, ਵੂੰਡ ਨੂੰ ਅਸੀਂ ਸਭ ਤੋਂ ਪਹਿਲਾਂ ਸਾਫ਼ ਕਰਨਾ, ਵਿਚ ਮੀਨਸ ਵਾਸ਼ ਦ ਵੂੰਡ।
ਤਾਂ ਕਿ ਉਹਦੀ ਕੇਅਰ ਕਰਨ ਤੋਂ ਪਹਿਲਾਂ ਕੋਈ ਵੀ ਜੇ ਜਿੱਥੇ ਵੀ ਆਪਾਂ ਸਾਡੀ ਸੱਟ ਦਾ ਸੋਰਸ ਸੀਗਾ, ਜੇ ਆਪਾਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਰਸਟਡ ਕਾਰ ਨਾਲ ਮੈਨੂੰ ਕੱਟ ਲੱਗ ਗਿਆ ਜਾਂ ਫਿਰ ਮੈਨੂੰ ਕਿਤੇ ਡਿੱਗ ਕੇ ਸ਼ਾਰਪ ਆਬਜੈਕਟ ਨਾਲ ਕੱਟ ਲੱਗ ਗਿਆ, ਤਾਂ ਉਸ ਆਬਜੈਕਟ ਤੋਂ ਕੋਈ ਰਸਟ ਮਟੀਰੀਅਲ, ਕੋਈ ਡਰਟ, ਕੋਈ ਬੈਕਟੀਰੀਆ, ਕੋਈ ਵਾਇਰਸ ਮੇਰੇ ਇਸ ਵੂੰਡ ਜਾਂ ਓਪਨ ਜਗ੍ਹਾ ਦੇ ਅੰਦਰ ਨਾ ਚਲਾ ਗਿਆ ਹੋਵੇ। ਸੋ ਵਾਸ਼ਿੰਗ, ਉਸਨੂੰ ਤੁਸੀਂ ਜਿਹੜੀ ਕੇਅਰ ਹੈਗੀ ਆ ਸਾਬਣ ਦੇ ਨਾਲ ਵੂੰਡ ਨੂੰ ਅੱਛੀ ਤਰ੍ਹਾਂ ਵਾਸ਼ ਕਰੋ। ਜੇ ਬਲੀਡਿੰਗ ਬਹੁਤ ਜ਼ਿਆਦਾ ਹੈਗੀ ਹੈ ਤਾਂ ਪਹਿਲਾਂ ਰਾਈਟ ਅਵੇ ਵਾਸ਼ ਨਹੀਂ ਕਰਨਾ, ਪਹਿਲਾਂ ਉਹਨੂੰ ਕੰਪਰੈਸ ਕਰਨਾ ਤਾਂ ਕਿ ਉਹ ਬਲੀਡਿੰਗ ਨੂੰ ਰੋਕਿਆ ਜਾ ਸਕੇ ਚੰਗੀ ਤਰ੍ਹਾਂ। ਬਲੱਡ ਰੁਕ ਜਾਂਦਾ ਹੈ, ਕੰਪਰੈਸ ਦੈਟ ਏਰੀਆ। ਜੇ ਤੁਸੀਂ ਬੱਚਾ ਹੈਗਾ ਤੁਹਾਡਾ ਤਾਂ ਤੁਸੀਂ ਉਸਦੀ ਕੇਅਰ ਰਾਈਟ ਅਵੇ ਕਰ ਸਕਦੇ ਹੋ। ਜੇ ਕਿਸੇ ਨੂੰ ਤੁਸੀਂ ਬਾਹਰ ਦੇਖ ਲੈਂਦੇ ਹੋ ਕਿ ਔਨ ਦਾ ਯੂਨੋ ਵਾਕਵੇ 'ਤੇ ਤੁਸੀਂ ਕਿਸੇ ਨੂੰ ਦੇਖਦੇ ਹੋ ਇੱਦਾਂ ਡਿੱਗਿਆ, ਉਹਨੂੰ ਸੱਟ ਲੱਗੀ ਹੈ, ਤਾਂ ਯੂ ਡੂ ਨੋਟ ਨੋ ਕਿ ਅਗਲੇ ਬੰਦੇ ਦੇ ਬਲੱਡ ਦੇ ਅੰਦਰ ਕੋਈ ਹੋਰ ਇਨਫੈਕਸ਼ਨ ਤਾਂ ਨਹੀਂ ਹੈਗੀ, ਬਿਕੋਜ਼ ਦੇਰ ਆਰ ਬਲੱਡ ਵਾਇਰਲ ਇਨਫੈਕਸ਼ਨ ਐਸ ਵੈਲ ਜਿਹੜੀਆਂ ਕਿ ਦੂਜੇ ਤੋਂ ਟਰਾਂਸਮਿਟ ਹੋ ਜਾਂਦੀਆਂ। ਸੋ ਕਿਸੇ ਦੇ ਬਲੱਡ ਨੂੰ ਟੱਚ ਕਰਨ ਤੋਂ ਪਹਿਲਾਂ ਯੂ ਹੈਵ ਟੂ ਪ੍ਰੋਟੈਕਟ ਯੋਰ ਸੈਲਫ। ਸੋ ਇਸ ਕਰਕੇ ਤੁਸੀਂ ਹਮੇਸ਼ਾ ਕੋਸ਼ਿਸ਼ ਕਰੋ, ਜੇ ਹੋਰ ਕੁਝ ਨਹੀਂ ਲਾਗੇ ਮਿਲ ਰਿਹਾ ਤਾਂ ਉਸੇ ਹੀ ਇਨਸਾਨ ਦੇ ਹੱਥ ਦੇ ਨਾਲ, ਵਿਚ ਮੀਨਸ ਕਿ ਉਸ ਬੰਦੇ ਦੇ ਇਨਸਾਨ ਬੱਚਾ ਹੈ ਕੁਝ ਵੀ, ਉਹਨਾਂ ਨੂੰ ਕੰਪਰੈਸ ਕਰਨ ਨੂੰ ਕਹੋ, ਅਦਰ ਦੈਨ ਯੂ ਸਟਾਰਟ ਡੂਇੰਗ ਇਟ। ਜਾਂ ਫਿਰ ਪ੍ਰੋਟੈਕਸ਼ਨ ਜੇ ਤੁਹਾਡੇ ਕੋਲ ਹੈਗੀ ਹੈ, ਗਲਵਸ ਪਾ ਕੇ ਤੁਸੀਂ ਇਸ ਕੇਅਰ, ਇਸ ਚੀਜ਼ ਦੀ ਕੇਅਰ ਕਰ ਸਕਦੇ ਹੋ। ਬਲੀਡਿੰਗ ਰੁਕਣ ਤੋਂ ਬਾਅਦ ਅਸੀਂ ਇਸ ਨੂੰ ਸਾਬਣ ਜਾਂ ਪਾਣੀ ਨਾਲ ਅੱਛੀ ਤਰ੍ਹਾਂ ਵਾਸ਼ ਕਰਕੇ, ਐਂਡ ਦੈਨ ਅਸੀਂ ਕੁਝ ਵੀ ਐਂਟੀ ਬੈਕਟੀਰੀਅਲ, ਜੇ ਵੂੰਡ ਛੋਟਾ ਹੈਗਾ, ਪਰ ਇੱਥੇ ਕੁਝ ਵਾਰਨਿੰਗ ਸਾਈਨ ਹੈ ਕਿ ਜੇ ਤਾਂ ਵੂੰਡ ਛੋਟਾ ਅਸੀਂ ਐਂਟੀ ਬੈਕਟੀਰੀਅਲ ਲਾ ਕੇ ਉਸਨੂੰ ਟੇਪ ਕਰ ਸਕਦੇ ਹਾਂ। ਬਟ ਇਫ ਦ ਵੂੰਡ ਇਜ਼ ਬਿਗ, ਔਰ ਹਾਓ ਬਿਗ ਐਂਡ ਵਟ ਵੀ ਨੀਡ ਟੂ ਟੇਕ ਕੇਅਰ ਆਫ ਦੇਅਰ, ਜੇ ਵੂੰਡ ਕਿੰਨਾ ਕੁ ਵੱਡਾ, ਕਿੰਨਾ ਕੁ ਵਾਰਨਿੰਗ ਸਾਈਨ ਸਾਨੂੰ ਹੋਣਾ ਚਾਹੀਦਾ ਕਿ ਇਸ ਤੋਂ ਵੱਡਾ ਜੇ ਵੂੰਡ ਹੋਵੇ ਤਾਂ ਸਾਨੂੰ ਅੱਗੇ ਕੀ ਕੇਅਰ ਕਰਨੀ ਹੈ। ਡੂ ਵੀ ਹੈਵ ਐਨੀ ਸੈੱਟ ਸਾਈਜ਼? ਇਫ ਵੀ ਨੀਡ ਟੂ ਇਨ ਦੇਅਰ, ਵੀ ਨੀਡ ਟੂ ਨੋ ਕਿ ਜੇ ਕੋਈ ਵੀ ਵੂੰਡ 1 ਇੰਚ ਤੋਂ ਜ਼ਿਆਦਾ ਵੱਡਾ ਕੱਟਿਆ ਗਿਆ, ਸੋ 1 ਇੰਚ ਤੋਂ ਜ਼ਿਆਦਾ ਜੇ ਡੀਪ ਵੂੰਡ ਹੈਗਾ ਜਾਂ ਚੌੜਾ ਵੂੰਡ ਹੈਗਾ, ਤਾਂ ਫਿਰ ਉਸਦੀ ਕੇਅਰ ਤੁਸੀਂ ਘਰੇ ਜੇ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਉਸਦੀ ਹੀਲਿੰਗ ਦੇ ਅੰਦਰ ਟਾਈਮ ਲੱਗੇਗਾ, ਕਿਉਂਕਿ ਜਦੋਂ ਉਸ ਵੂੰਡ ਨੂੰ ਅਸੀਂ ਕਲੋਜ਼ ਕਰਕੇ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਈਜ਼ੀਲੀ ਸਕਿਨ ਜਿਹੜੀ ਹੈ ਇੱਕ ਦੂਸਰੇ ਦੇ ਲਾਗੇ ਨਹੀਂ ਆਉਂਦੀ, ਕਿਉਂਕਿ ਜਦੋਂ ਵੀ ਅਸੀਂ ਉਸਨੂੰ ਟੇਪ ਕਰਨਾ, ਵੀ ਟਰਾਈ ਟੂ ਕਲੋਜ਼ ਦ ਵੂੰਡ ਐਂਡ ਦੈਨ ਟਰਾਈ ਟੂ ਟੇਪ ਇਟ, ਜੇ ਉਹ ਪ੍ਰੋਪਰਲੀ 1 ਇੰਚ ਤੋਂ ਜ਼ਿਆਦਾ ਹੈ ਤਾਂ ਉਹ ਪ੍ਰੋਪਰਲੀ ਕਲੋਜ਼ ਨਹੀਂ ਹੁੰਦਾ, ਜਿਸ ਦੇ ਨਾਲ ਕੀ ਹੋ ਸਕਦਾ ਕਿ ਜੇ ਅਸੀਂ ਉੱਥੇ ਸਟਿਚਿਸ ਨਹੀਂ ਲਗਾਉਂਦੇ ਤਾਂ ਫਿਰ ਇਟ ਵਿਲ ਲੀਵ ਅ ਬਿਗ ਸਕਾਰ ਮਾਰਕ। ਇਸ ਕਰਕੇ ਇਹੋ ਜਿਹੀ ਕੰਡੀਸ਼ਨ ਦੇ ਅੰਦਰ ਹਮੇਸ਼ਾ ਜ਼ਰੂਰੀ ਹੈਗਾ ਦੈਟ ਵੀ ਡੂ ਹੈਵ ਟੂ ਗੈਟ ਸਟਿਚਿਸ ਡਨ। ਉਸ ਲਈ ਤੁਸੀਂ ਉਸ ਏਰੀਆ ਨੂੰ ਕੰਪਰੈਸ ਕਰੋ। ਜੇ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਆਪਾਂ ਕੁਝ ਪੱਟੀ ਰੱਖ ਸਕਦੇ ਹੈਗੇ ਹਾਂ, ਕਲੀਨ ਕਲੋਥ ਹੋਣਾ ਚਾਹੀਦਾ ਹੈਗਾ, ਅਤੇ ਜੇ ਉਹ ਲੱਗੇ ਕਿ ਉਹ ਵੀ ਕੱਪੜਾ ਭਰ ਗਿਆ ਹੈਗਾ ਤਾਂ ਪਲੀਜ਼ ਕੋਸ਼ਿਸ਼ ਨਾ ਕਰੋ ਵੀ ਇਸ ਕੱਪੜੇ ਨੂੰ ਚੇਂਜ ਕਰਕੇ ਮੈਂ ਨਵਾਂ ਲਾਵਾਂ, ਉਹਦੇ 'ਤੇ ਹੋਰ ਕੱਪੜਾ ਰੱਖ ਕੇ ਐਂਡ ਗੋ ਟੂ ਐਮਰਜੈਂਸੀ ਕੇਅਰ, ਗੋ ਟੂ ਯੋਰ ਫੈਮਿਲੀ ਡਾਕਟਰ, ਅਰਜੈਂਟ ਕੇਅਰ, ਵੇਅਰ ਐਵਰ ਦਿਸ ਵੂੰਡ ਕੈਨ ਬੀ ਟੇਕਨ ਕੇਅਰ। 1 ਇੰਚ ਤੋਂ ਵੱਡੇ ਵੂੰਡ ਨੂੰ ਸਟਿਚਿਸ ਲਗਾਉਣਾ ਜ਼ਰੂਰੀ ਹੈਗਾ। ਸੋ ਹਾਊ ਵੁੱਡ ਵੀ ਕੇਅਰ ਫੋਰ ਸਕ੍ਰੇਪਸ ਇਨ ਕਿਡਸ? ਛੋਟੇ ਬੱਚਿਆਂ 'ਚ ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਸਪਰਿੰਗ ਆ ਰਹੀ ਹੈ, ਉਹਨਾਂ ਨੇ ਬਾਈਕਸ ਵੀ ਕੱਢਣੀ ਹੈ, ਉਹਨਾਂ ਨੇ ਸਾਈਡਵਾਕ 'ਤੇ ਭੱਜਣਾ ਵੀ ਹੈਗਾ, ਉਹਨਾਂ ਨੇ ਪਾਰਕਸ ਦੇ ਵਿੱਚ ਵੀ ਭੱਜਣਾ ਹੈਗਾ। ਸੋ ਇਫ ਵੀ ਸੀ ਅਵਰ ਚਾਇਲਡ ਗੋਟ ਸਕ੍ਰੇਪਡ ਤਾਂ ਸਾਨੂੰ ਕੀ ਪ੍ਰੀਕੋਸ਼ਨ ਲੈਣੀ ਚਾਹੀਦੀ? ਸੋ ਅਫਕੋਰਸ ਜਿਹੜਾ ਸਕ੍ਰੇਪ ਹੈਗਾ ਆ, ਮੀਨ ਕਹਿੰਦਾ ਵੀ ਜਿਹੜੀ ਸਕਿਨ ਰਗੜ ਹੋ ਗਈ ਆ, ਐਂਡ ਜਿਹੜੀ ਸਕਿਨ ਵਿੱਚ ਛੋਟੇ ਬਲੱਡ ਵੈਸਲਸ ਹੈਗੇ ਜਿਹੜੇ ਅਗੈਨ ਬ੍ਰੇਕ ਹੋ ਸਕਦੀਆਂ, ਉੱਤੋਂ ਥੋੜ੍ਹੀ ਬਹੁਤੀ ਬਲੀਡਿੰਗ ਹੋ ਸਕਦੀ ਹੈ, ਨਾਟ ਐਜ ਮੱਚ ਐਜ ਅ ਖੱਟ, ਬਟ ਹੁਣ ਹੋ ਸਕਦਾ ਦੂਸਰੇ ਏਰੀਆਜ਼ ਵਿੱਚ ਆਪਣੀ ਜਿਹੜਾ ਸਕੈਲਪ ਹੈਗਾ ਜਾਂ ਸਿਰ ਹੈਗਾ ਆ, ਉੱਥੇ ਜ਼ਿਆਦਾ ਆਪਣੇ ਕੋਲ ਬਲੱਡ ਵੈਸਲਸ ਹੈਗੀ, ਉਹਦੇ ਨਾਲ ਥੋੜ੍ਹੀ ਜ਼ਿਆਦਾ ਬਲੀਡਿੰਗ ਹੋ ਸਕਦੀ ਹੈ। ਬਟ ਨੈਵਰਦਲੈਸ ਜਿਹੜਾ ਉਹ ਸਕ੍ਰੇਪ ਹੈਗਾ, ਤੁਸੀਂ ਉਹਨੂੰ ਠੰਡੇ ਪਾਣੀ, ਬਰਫ਼ ਵਾਂਗੂ ਨਾ ਹੋਵੇ ਪਰ ਠੰਡੇ ਪਾਣੀ ਨਾਲ ਉਹਨੂੰ ਵਾਸ਼ ਆਫ ਕਰੋ ਤਾਂ ਕਿ ਉਹ ਕਲੀਨ ਹੋ ਜਾਵੇ, ਐਂਡ ਦੈਨ ਤੁਸੀਂ ਬੈਂਡੇਜ ਅਪਲਾਈ ਕਰ ਸਕਦੇ ਹੋ ਇਫ ਯੂ ਕੈਨ ਪੁੱਟ ਐਨ ਐਂਟੀਬਾਇਓਟਿਕ ਓਇੰਟਮੈਂਟ ਔਨ ਟੌਪ, ਜਿਹਦੇ ਨਾਲ ਇਨਫੈਕਸ਼ਨ ਦੀ ਰਿਸਕ ਘੱਟ ਜਾਂਦੀ ਹੈ। ਇੱਕ ਗੱਲ ਹੈਗੀ ਹੈ, ਜਿਹੜੀ ਖੱਤਸ ਹੈਗੀਆਂ ਆ ਜਾਂ ਸਕ੍ਰੇਪਸ ਹੈਗੀਆਂ ਆ, ਜਿਹੜਾ ਵੀ ਸਾਡੀ ਸਕਿਨ ਦੇ ਬੈਰੀਅਰ ਨੂੰ ਬ੍ਰੇਕ ਕਰਦਾ, ਕਿਉਂਕਿ ਜਿਹੜੀ ਸਾਡੀ ਸਕਿਨ ਸਾਨੂੰ ਪ੍ਰੋਟੈਕਟ ਕਰਦੀ ਹੈ ਵੀ ਤਾਂ ਕਿ ਬਾਹਰੋਂ ਕੋਈ ਵਾਇਰਸਿਸ, ਬੈਕਟੀਰੀਆ, ਡਰਟ ਤੋਂ ਸਾਨੂੰ ਪ੍ਰੋਟੈਕਟ ਕਰਦਾ ਹੈਗਾ। ਪਰ ਜਦੋਂ ਉਹ ਬ੍ਰੇਕ ਹੋ ਜਾਂਦਾ ਆ ਜਾਂ ਟੁੱਟ ਜਾਂਦਾ ਹੈ ਕਿਸੇ ਵੀ ਕਾਰਨ ਕਰਕੇ, ਉਹਦੇ ਨਾਲ ਸਾਨੂੰ ਇੰਟਰਨਲ ਇਨਫੈਕਸ਼ਨ ਹੋ ਸਕਦੀ ਹੈ। ਸੋ ਇਸ ਗੱਲ ਦਾ ਧਿਆਨ ਰੱਖਣਾ ਹੈਗਾ। ਪਹਿਲੀ ਗੱਲ ਤਾਂ ਆਪਾਂ ਯੂ ਨੋ ਕੰਪਰੈਸ ਕਰਨਾ, ਜੇ ਬਲੀਡਿੰਗ ਹੈਗੀ ਆ ਉੱਥੇ ਡਾਇਰੈਕਟ ਪ੍ਰੈਸ਼ਰ ਪਾਉਣਾ ਤਾਂ ਕਿ ਬਲੀਡਿੰਗ ਘੱਟ ਜਾਵੇ, ਅਗੈਨ ਉਹਨੂੰ ਰਿੰਸ ਕਰਨਾ ਹੈਗਾ ਪਾਣੀ ਨਾਲ ਤਾਂ ਕਿ ਉਹ ਵਾਸ਼ ਹੋ ਜਾਵੇ, ਐਂਡ ਦੈਨ ਯੂ ਕੈਨ ਪੁੱਟ ਅ ਬੈਂਡੇਜ ਔਨ ਟੌਪ। ਜੇ ਐਂਟੀਬਾਇਓਟਿਕ ਓਇੰਟਮੈਂਟ ਲਾਉਣੀ ਹੈਗੀ ਆ ਤੁਸੀਂ ਲਾ ਸਕਦੇ ਹਾਂ, ਬੈਂਡੇਜ ਜੇ ਜ਼ਿਆਦਾ ਹੋਵੇ ਜਿੱਦਾਂ ਤੁਸੀਂ ਕਿਹਾ ਹੈਗਾ, ਉਹਦੇ ਨਾਲ ਤੁਸੀਂ ਲਾਰਜਰ ਬੈਂਡੇਜ ਜਿਹੜੀ ਆਪਣੀ ਸਟੇਰਲ ਡਰੈਸਿੰਗਸ ਹੁੰਦੀਆਂ ਆ ਉਹਨੂੰ ਤੁਸੀਂ ਲਪੇਟਣਾ ਹੈਗਾ। ਇੱਕ ਧਿਆਨ ਰੱਖਣਾ ਹੈਗਾ ਵੀ ਇੰਨਾ ਟਾਈਟ ਵੀ ਨਾ ਹੋਵੇ ਵੀ ਜਿਹੜਾ ਜ਼ਖਮ ਤੋਂ ਥੱਲੇ ਜਾਂ ਉੱਥੇ ਤੁਹਾਡਾ ਸਪੋਜ਼ ਕਰੋ ਸਰਕੂਲੇਸ਼ਨ ਰੁਕ ਜਾਵੇ ਜਾਂ ਠੰਡਾ ਹੋ ਜਾਵੇ, ਇਸ ਚੀਜ਼ ਨੂੰ ਜ਼ਰੂਰ ਚੈੱਕ ਕਰਨਾ ਹੈਗਾ। ਸੋ ਡੈਫਨਿਟਲੀ ਯੂ ਨੋ ਯੂਜ਼ ਆ ਬੈਂਡੇਜ, ਜੇ ਉਹ ਭਰ ਜਾਵੇ ਲਾਉਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ, ਉੱਤੇ ਹੋਰ ਲਾ ਲਓ, ਐਂਡ ਐਂਡ ਯੂ ਨੋ ਜਸਟ ਮੋਨੀਟਰ ਵੀ ਜਦੋਂ ਬਲੀਡਿੰਗ ਹਟ ਜਾਂਦੀ ਹੈ
ਪਹਿਲੀ ਗੱਲ ਡਰੈਸਿੰਗ ਗਿੱਲੀ ਨਹੀਂ ਹੋਣੀ ਚਾਹੀਦੀ ਸੋ ਟਰਾਈ ਕਰੋ ਵੀ ਉਹਨੂੰ ਸੁੱਕਾ ਰੱਖਣ ਵਾਸਤੇ ਅਤੇ ਉਹਨੂੰ ਕਲੀਨ ਰੱਖਣ ਵਾਸਤੇ ਬਿਕਾਜ਼ ਇਨਫੈਕਸ਼ਨ ਹੋ ਸਕਦਾ ਆ ਤੁਸੀਂ ਇਹ ਦੇਖਣਾ ਵੀ ਉਹਦੇ ਦੁਆਲੇ ਰੈਡਨੈਸ ਨਾ ਆਉਂਦੀ ਹੋਵੇ ਪਸ ਨਾ ਆਉਂਦਾ ਹੋਵੇ ਸਵੈਲਿੰਗ ਨਾ ਆਉਂਦਾ ਹੋਵੇ ਪੇਨ ਇਨਕਰੀਜ਼ ਹੋਵੇ ਉੱਥੇ ਲੋਕਲ ਇਨਫੈਕਸ਼ਨ ਹੋ ਸਕਦੀ ਹੈ ਐਂਡ ਵਰਸਟ ਕੇਸ ਸਿਨੈਰੀਓ ਵੀ ਇਨਫੈਕਸ਼ਨ ਸਪਰੈਡ ਕਰ ਸਕਦੀ ਹੈ ਟੂ ਦ ਹੋਲ ਬਾਡੀ ਸੋ ਅਗੇਨ ਇਹ ਤੁਸੀਂ ਮੋਨੀਟਰ ਕਰੋ ਵੀ ਜਿਹਨੂੰ ਜ਼ਖਮ ਹੋਇਆ ਆ ਜਾਂ ਸਕ੍ਰੇਪ ਹੋਇਆ ਆ ਉਹਨੂੰ ਫੀਵਰ ਨਹੀਂ ਹੈਗਾ ਉਹਨੂੰ ਨੋਜ਼ੀਆ ਨਹੀਂ ਹੈਗਾ ਹੈਡੇਕ ਨਹੀਂ ਹੈਗਾ ਜਨਰਲ ਟਾਇਰਡਨੈਸ ਨਹੀਂ ਹੈਗੀ ਸੋ ਇਹਦਾ ਦੀਆਂ ਚੀਜ਼ਾਂ ਦਾ ਮੋਨੀਟਰ ਕਰਨਾ ਹੈਗਾ ਵੀ ਇਨਫੈਕਸ਼ਨ ਨਾ ਹੋਵੇ ਡੈਫੀਨੇਟਲੀ ਐਂਡ ਦੇਰ ਆਰ ਟੂ ਮੋਰ ਰੀਜ਼ਨਸ ਜਿੱਥੇ ਸਾਨੂੰ ਖਿਆਲ ਰੱਖਣਾ ਵੀ ਕੀ ਸਾਨੂੰ ਮੈਨੂੰ ਸਟਿਚਿੰਗ ਦੀ ਲੋੜ ਹੈ ਇੱਕ ਤਾਂ ਜਿੱਦਾਂ ਅਸੀਂ ਗੱਲ ਕੀਤੀ ਸੀ ਕਿ ਜੇ ਵੂੰਡ 1 ਇੰਚ ਤੋਂ ਜ਼ਿਆਦਾ ਵੱਡਾ ਹੈਗਾ ਜਾਂ ਡੀਪਰ ਹੈਗਾ ਜਾਂ ਚੌੜਾ ਹੈਗਾ ਤਾਂ ਸਟਿਚ ਲਵਾਉਣਾ ਜ਼ਰੂਰੀ ਹੈ ਦੂਸਰਾ ਹੈਗਾ ਕਿ ਉਹ ਵੂੰਡ ਚਾਹੇ 1 ਇੰਚ ਚੌੜਾ ਨਹੀਂ ਪਰ 1 ਇੰਚ ਤੋਂ ਛੋਟਾ ਹੀ ਅੱਧਾ ਇੰਚ ਹੋ ਸਕਦਾ ਪਰ ਇਟਸ ਰਾਈਟ ਔਨ ਮਾਈ ਜੁਆਇੰਟ ਵਿਚ ਮੀਨਸ ਗੋਡੇ 'ਤੇ ਭਾਵ ਸੋ ਗੋਡੇ ਦੇ ਸਾਹਮਣੇ ਅੱਧਾ ਇੰਚ ਵੀ ਜੇ ਜੁਆਇੰਟ ਕੱਟਿਆ ਗਿਆ ਹੈਗਾ ਸੱਟ ਲੱਗ ਗਈ ਹੈ ਤਾਂ ਵਿਚ ਮੀਨਸ ਦੈਨ ਵੀ ਡੂ ਨੀਡ ਟੂ ਗੈਟ ਦੈਟ ਐਗਜ਼ਾਮਿਨ ਐਜ਼ ਵੈਲ ਕਿਉਂਕਿ ਜੁਆਇੰਟ ਨੇ ਬਾਰ ਬਾਰ ਮੂਵ ਹੋਣਾ ਸੋ ਦੈਟ ਕੈਨ ਓਪਨ ਅਪ ਦ ਵੂੰਡ ਐਜ਼ ਵੈਲ ਸੋ ਜਿਸ ਨਾਲ ਹੀਲਿੰਗ ਦੇ ਅੰਦਰ ਜਿਹੜਾ ਹਿੰਡਰੈਂਸ ਹੋ ਸਕਦੀ ਹੈ ਭਾਵ ਬਾਰ ਬਾਰ ਜੋੜ ਜਿਹੜਾ ਤੁਹਾਡਾ ਵੂੰਡ ਹੈਗਾ ਉਹ ਖਰਾਬ ਹੋ ਸਕਦਾ ਇਸ ਕਰਕੇ ਉਸ ਏਰੀਆ ਨੂੰ ਵੀ ਅਸੀਂ ਮੋਰ ਲਾਈਕਲੀ ਜਿਹੜੇ ਡਾਕਟਰ ਨੇ ਉਹਨਾਂ ਨੂੰ ਸਟਿਚ ਕਰਦੇ ਹੈਗੇ ਨੇ ਐਂਡ ਨੈਕਸਟ ਕਮਸ ਜੇ ਕਿਤੇ ਉਹ ਫੇਸ 'ਤੇ ਹੋਵੇ ਸੋ ਜੇ ਫੇਸ 'ਤੇ ਵੀ ਹੋਵੇ ਤਾਂ ਵੀ ਸਾਨੂੰ ਸਟਿਚ ਲਗਵਾਉਣਾ ਜ਼ਰੂਰੀ ਹੈਗਾ ਸੋ ਇਹਨਾਂ ਚੀਜ਼ਾਂ ਤੋਂ ਬਾਅਦ ਬਿਫੋਰ ਵੀ ਡਿਸਕਸ ਫਰਦਰ ਆਈ ਵੁੱਡ ਲਾਈਕ ਟੂ ਟੇਕ ਅ ਸ਼ਾਰਟ ਬ੍ਰੇਕ ਔਰ ਛੋਟੀ ਜਿਹੀ ਬ੍ਰੇਕ ਲੈ ਕੇ ਅਸੀਂ ਵਾਪਸ ਆਉਂਦੇ ਹਾਂ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੰਸਿਡਰ ਕਰਦੇ ਹਾਂ ਥੈਂਕ ਯੂ ਸੋ ਮੱਚ